ਮਾਸ਼ਾ ਅਲੀ ਜੀ ਦੀ ਆਵਾਜ਼ ਦੇ ਵਿੱਚ ਗੀਤ ਜੋ ਸਾਡੀ ਪੀਪਣੀ ਨਵਦੀਪ ਨੇ ਪਰਫਾਰਮ ਕੀਤਾ। ਸਚਿਨ ਭਾਜੀ ਕਿਹੋ ਜਿਹਾ ਲੱਗਿਆ ਜੀ ਗੀਤ? ਬਹੁਤ ਅੱਛਾ ਸੀ ਨਵਦੀਪ। ਨਵਦੀਪ ਨੇ ਭਾਜੀ ਹੁਣ ਤੱਕ ਜਿੰਨੀ ਵਾਰ ਵੀ ਗਾਇਆ ਬਹੁਤ ਕਮਾਲ ਦਾ ਗਾਇਆ, ਔਰ ਅੱਜ ਦੀ ਪਰਫਾਰਮੈਂਸ ਇਹਦੀ ਐਜ਼ ਗੁੱਡ ਐਜ਼ ਵੈਲ ਫਿਨਾਲੇ ਵਾਲੀ ਪਰਫਾਰਮੈਂਸ ਜਿੱਦਾਂ ਹੁੰਦੀ ਹੈ ਉਨੀ ਵਧੀਆ ਪਰਫਾਰਮੈਂਸ ਸੀ ਜੀ। ਅੱਜ ਫਿਨਾਲੇ ਹੁੰਦਾ ਨਾ ਤਾਂ ਜਿੱਤ ਜਾਣਾ ਸੀ। ਥੈਂਕ ਯੂ ਸਰ। ਕੋਈ ਨਹੀਂ, ਆਪਾਂ ਹੋਰ ਮਿਹਨਤ ਕਰਾਂਗੇ ਔਰ ਇਹਦੇ ਤੋਂ ਵੀ ਵਧੀਆ ਗਾਵਾਂਗੇ। ਆਪਾਂ ਇੱਕ ਅੱਛਾ ਆਰਟਿਸਟ ਬਣਨਾ, ਰਾਈਟ? ਗੋਡ ਬਲੈਸ ਯੂ। ਰੋਸ਼ਨ ਜੀ, ਨਵਦੀਪ ਤੁਸੀਂ ਸਭ ਜਾਣਦੇ ਹੋ, ਤੁਸੀਂ ਇਹ ਨਹੀਂ ਜਾਣਦੇ ਕਿ ਤੁਸੀਂ ਕਿੰਨੇ ਪਿਆਰੇ ਹੋ, ਸਾਡੇ ਦਿਲ ਦੇ ਕਿੰਨੇ ਕਰੀਬ ਹੋ। ਤੁਹਾਡੀ ਆਵਾਜ਼ ਕੀ ਅਸਰ ਕਰਦੀ ਆ ਸਾਡੇ ਦਿਲ 'ਤੇ, ਸਾਡੇ ਜ਼ਿਹਨ 'ਤੇ, ਸਾਰੇ ਆਡੀਅੰਸ ਕਿੰਨਾ ਪਿਆਰ ਕਰਦੀ ਆ, ਤੁਸੀਂ ਹਜੇ ਨਹੀਂ ਜਾਣਦੇ। ਜਦੋਂ ਸਟੂਡੀਓ ਤੋਂ ਬਾਹਰ ਜਾਓਗੇ ਨਾ ਫਿਰ ਪਤਾ ਲੱਗੂਗਾ, ਜਦੋਂ ਸਾਰਿਆਂ ਨੇ ਤੁਹਾਨੂੰ ਕੁੱਛੜ ਚੱਕ ਲੈਣਾ ਹੈ ਨਾ ਜੀ। ਬਹੁਤ ਕਮਾਲ ਦਾ ਗਾਇਆ ਬੱਚੇ, ਪਰਮਾਤਮਾ ਤੁਹਾਨੂੰ ਐਵੇਂ ਹੀ ਰਾਜ਼ੀ ਰੱਖੇ, ਤੇਰੇ ਸੁਰ ਦੇ ਵਿੱਚ, ਤੇਰੀ ਤਾਲ ਦੇ ਵਿੱਚ ਬਰਕਤ ਰੱਖੇ। ਥੈਂਕ ਯੂ ਜੀ। ਨਵਦੀਪ, ਮੈਂ ਤਾਂ ਯਾਰ ਇਹ ਕਹਿੰਦਾ ਹੁੰਦਾ ਪਹਿਲਾਂ ਕਿ ਨਵਦੀਪ ਤੂੰ ਮੇਰੀ ਜਾਨ ਹੈ, ਤੂੰ ਮੇਰਾ ਅਰਮਾਨ ਹੈ। ਇਹ ਪਤਾ ਨਹੀਂ ਮੈਨੂੰ ਬਹੁਤ ਪਿਆਰਾ ਲੱਗਦਾ, ਸਾਰਿਆਂ ਨੂੰ ਬਹੁਤ ਪਿਆਰਾ ਲੱਗਦਾ, ਪਰ ਮੈਨੂੰ ਤਾਂ ਬਹੁਤਾ ਹੀ ਪਿਆਰਾ ਲੱਗਦਾ ਨਾ ਕੁਛ। ਨਾਲੇ ਕਣਕਲੇ ਜੀ, ਤੁਹਾਨੂੰ ਤਾਂ ਆਪਣਾ ਬਚਪਨ ਦੇਖਦਾ ਜੀ ਉਸਦੇ ਵਿੱਚ। ਅੱਛਾ ਕਰਮਜੀਤ ਭਾ, ਮੈਂ ਨਾ ਇਸ ਬੱਚੇ ਦੀ ਖਾਸੀਅਤ ਹੈ ਕਿ ਇਹ ਬਿਲਕੁਲ ਸ਼ਰਾਰਤੀ ਨਹੀਂ ਹੈਗਾ, ਚੁੱਪ ਕਰਕੇ ਨੇ ਉੱਠਣਾ। ਗਾਣਾ ਜਦੋਂ ਗਾਉਂਦਾ ਨਾ ਉਹ ਸਾਰਿਆਂ ਨੂੰ ਚੁੱਪ ਕਰਾਉਂਦਾ, ਕਮਾਲ ਦਾ ਇਹ ਗਾਉਂਦਾ, ਕਮਾਲ ਦਾ। ਬੇਟਾ ਤੂੰ ਇੱਧਰ ਆ ਜਾ ਭੱਜ ਕੇ, ਹੋਰ ਮੈਂ ਜ਼ਿਆਦਾ ਨਹੀਂ ਬੋਲਣਾ, ਜੱਫੀ ਪਾਲਾ ਘੁੱਟ ਕੇ। ਸਾਡੇ ਸੈਲੀਬ੍ਰਿਟੀ ਗੈਸਟ ਕਰਮਜੀਤ ਅਨਮੋਲ ਜੀ। ਬਈ ਕਿਆ ਬਾਤ ਹੈ, ਪੀਪ ਨਹੀਂ ਕਹਿੰਦਾ, ਤੂੰ ਤਾਂ ਪੂਰੇ ਦਾ ਪੂਰਾ ਬੈਂਡ ਹੈ ਭਰਾਵਾ, ਔਰ ਜਿੰਨਾ ਨਿੱਕਾ ਉਨਾ ਹੀ ਤਿੱਖਾ। ਔਰ ਸਵਾਦ ਆ ਗਿਆ ਛੋਟੇ ਵੀਰ, ਇੰਨਾ ਵਧੀਆ ਗਾਇਆ, ਇੰਨਾ ਖੁੱਭ ਕੇ ਗਾਇਆ, ਔਰ ਦਿਲ ਕਰਦਾ ਸੀ ਵੀ ਇਹ ਗਾਣਾ ਹੋਰ ਲੰਬਾ ਹੋਵੇ, ਹੋਰ ਸੁਣੀਏ, ਹੋਰ ਸੁਣੀਏ, ਔਰ ਬਹੁਤ ਹੀ ਵਧੀਆ ਲੱਗਿਆ। ਮੈਨੂੰ ਪਤਾ ਤੂੰ ਸਭ ਜਾਣਦਾ ਸੁਰਾਂ ਸਾਰਾਂ ਬਾਰੇ, ਤੂੰ ਕੁਛ ਨਹੀਂ ਸਮਝਦਾ ਸੁਰਾਂ ਨੂੰ। ਗੋਡ ਬਲੈਸ ਯੂ ਬੇਟਾ। ਥੈਂਕ ਯੂ ਜੀ। ਟਿੱਟੂ ਭਾਜੀ, ਸ਼ਾਬਾਸ਼ ਬੇਟਾ, ਬਹੁਤ ਮਜ਼ਾ ਆਇਆ। ਆ ਜਾ ਫਿਰ ਮੇਰੀ ਪੀਪੜੀ।